मेरी सरकार पता किन्ना दे बच्चे किन्ना दी अंशवंश है। गुरु नानक पातशाह जी दे तीजे स्वरूप तन तन श्री गुरु अमरदास जी महाराज, तन तन श्री गुरु अमरदास जी महाराज। गुरदास मान जी ते 295 का मुकदमा दर्ज होया है, जिहड़ा कि मैं समझदा कि मैं ओरी निंदा करदा, ये नहीं होना चाहिए सी। पहला तो अगलिया ने कोई गल कही नहीं, कही तो उन्होंने तुहाडे तो माफ़ी मंग ली अगले मंच ते जाके, जे थोड़ी ठेस पहुंची फिर भी यार तुसी नहीं हटे। अज गुरदास मान ते जी ने इन्नी घटिया बकवास कीती ते तुसी अपनी वीडियो च कह रहे हो गुरदास मान ने कुछ भी गलत नहीं बोलिया। वो वीडियो है, जनतक है, दुनिया भर च वसदे लोकां ने सुनी आ कि तुहाडे कन्न बोलिया गुरु अंगद पातशाह नूं याद करके ना तुसी अपने अंदर झाती मारियो भी जिहड़ी गल गुरदास मान ने कही है वो सही है जां गलत आ। गुरु दे दर ते जाके पुछियो, अपनी जमीर नूं पुछियो। इस लई बिन मतलब तुसी कह लो भी इह ना जिहड़ी लड़ाई आ उहदे गल पा रहे हो, सही परचा होया। गुरदास मान ने गलत बोलिया, सिखां दीआं भावनावां नूं भड़काया। ते जे तुसी कहने हो गुरदास मान ने कोई गलत नहीं बोलिया, इहो स्टेटमेंट तुसी दिओ जिहड़ी गुरदास मान ने दित्ती आ, फिर तुहानूं पता लगू किहड़े भाव विकदी आ। मैनूं पता लग्गिया कि गुरदास मान जी ते 295 का मुकदमा दर्ज होया है, जिहड़ा कि मैं समझदा कि मैं ओरी निंदा करदा, ये नहीं होना चाहिए सी। वो इस करके निंदा करदा क्योंकि गुरदास मान ने हमेशा पंजाबी मां बोली नूं प्यार दिता। तो मेरी बेनती है उन्होंने नौजवानों जिन्होंने ये काम करवाया, बिल्कुल थोनू वेखना चाहिए कि उस व्यक्ति का किड्डा वड्डा योगदान। पहला तो अगलिया ने कोई गल कही नहीं, कही तो उन्होंने तुहाडे तो माफ़ी मंग ली अगले मंच ते जाके, जे थोड़ी ठेस पहुंची फिर भी यार तुसी नहीं हटे, बड़ी माड़ी गल है। सानू तो जिहड़े तुसी गुरु की गल करते हो, उस गुरु ने यह सिखाया भी माफ़ करन दे नाला वड्डा हुंदा, ते तुसी तो माफ़ी की भी कोई परवाह नहीं करते, थोड़ा तो एक निकाती एजेंडा कोई होर है। सो मैं माफ़ी मंगदा गुरदास मान जी तो, माफ़ी चाहुंदा मान साहब थोड़े तो हाथ जोड़ के कि ये परचा होया और ये नहीं होना चाहिए सी, क्योंकि ये बिल्कुल माड़ी गल हुई है। और मैं पंजाब के DGP साहब नूं, बहुत सियाने ते सुलझे व्यक्ति ने, और कैप्टन अमरिंदर सिंह जी नूं बेनती करांगा कि इहनू जल्द कैंसल करवाया जावे, ये नहीं होना चाहिए सी जो जाने अनजाने च होया। ऐ तो फिर किसी नूं किसी ने छड़ना ही नहीं, जिहड़ा मर्जी कोई धरना ला के बह जाए वो कहिंदा वी मेरे तों परचा दिओ। सो मैं फिर उन्हां सज्जनां तों भी माफ़ी मंगना चाहुंदा जिन्हां ने यह परचा कराया, कि भाई जे थोड़े मन नूं ठेस पहुंची है, थोड़ियां भावनां नूं मैं माफ़ी मंग लैंदा, और उन्होंने भी माफ़ी मंगी है, पर यह माड़ी पिरता है, ये थोनों नहीं पाउणी चाहिए। सो ये परचा जल्द तो जल्द कैंसल होवे। असी इस गल का मैं समझदा कि मैं शर्मिंदा है इस गल पर गुरदास मान जी ते परचा होया। तो दोबारा फिर मान साहब माफ़ी हाथ जोड़ के, मैनू हुणे हुणे ही पता लग्या सी, मैनू पता भी नहीं लग्या, पर मैं इस गल की थोड़े तो हाथ जोड़ के माफ़ी मंगदा। वाहिगुरु जी का खालसा, वाहिगुरु जी की फतेह। पंजाब दे गिद्दड़ विहा हल्के तो मौजूदा MLA ने अमरिंदर सिंह राजा बड़िंग, उन्हां दी स्टेटमेंट मैं हुणे सुन रहा सीगा, उन्हां नूं जवाब दिंदिया मैं इस वीडियो राहीं बेनती कर रहा। पिछले दिनी गुरदास मान हुणां ने तीसरे सतगुरु गुरु अमरदास पातशाह महाराज की जिहड़ी आ बराबरी तुलना मुराद शाह नाल कीती सी, जिहदे रोस वजो सिख संगतां ने उहदा विरोध कीता ते सिखां दीआं भावनावां भड़काउण दे दोष वजो उहते 295 इहदा परचा दर्ज होया है। ते अमरिंदर सिंह राजा वड़िंग हुणां ने कहा भी परचा जिहड़ा गलत होया ते मैं इस परचे की निखेधी करदा। राजा वड़िंग जी तुसीं कहिंदे गुरदास मान ने पंजाब का बहुत नाम रोशन किया, इसलिए उहते होए परचे की मैं निखेधी करदा। वड़िंग साहब मैनूं मेरा सवाल है तुहानूं कि पंजाब के अंदर ही तुसी कांग्रेस के विधायक हो, पंजाब अंदर ही जदों एक भाजपा के MLA के दरां अगे विरोध करदे आ, पंजाब के किसानां ने गोहे की ट्राली लाही सी कि गोहे का ढेर लाया सी, उदों उन्हां नौजवानां ते परचा दर्ज होया सी, उदे तुसी अज्ज वांगू लाइव होए
ਵੀਡੀਓ ਪਾਈ ਵੀ ਮੈਂ ਇਸ ਪਰਚੇ ਦੀ ਨਿਖੇਧੀ ਕਰਦਾ ਪੰਜਾਬ ਦੇ ਕਿਸਾਨ ਤਾਂ ਸਭ ਦਾ ਢਿੱਡ ਭਰਦੇ ਆ ਭਾਰਤ ਅੰਦਰ ਜਿੰਨੇ ਲੋਕ ਰੋਟੀ ਖਾਂਦੇ ਆ ਤੇ ਸਭ ਤੋਂ ਵੱਡੇ ਅਨਾਜ ਭੰਡਾਰ ਆ ਜਿਹੜੇ ਪੰਜਾਬ ਦੇ ਕਿਸਾਨਾਂ ਨੇ ਭਰੇ ਆ ਤੇ ਉਹਨਾਂ ਪੰਜਾਬ ਦੇ ਕਿਸਾਨਾਂ ਤੇ ਹੋਏ ਪਰਚੇ ਦੀ ਨਿਖੇਧੀ ਕਰਦਾ ਮੈਂ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਭਾਜਪਾ ਦੇ ਲੀਡਰ ਦਾ ਵਿਰੋਧ ਕਰਦਿਆਂ ਪਰਚੇ ਦਰਜ ਹੋਏ ਲਾਠੀਚਾਰਜ ਹੋਇਆ ਵੀਡੀਓ ਆਈਆਂ ਮੀਡੀਆ ਸਾਰਾ ਕੁਝ ਤੁਸੀਂ ਉਹ ਵਿਰੋਧ ਕੀਤਾ ਚੰਡੀਗੜ੍ਹ ਪ੍ਰੋਟੈਸਟ ਸ਼ਾਂਤਮਈ ਪ੍ਰੋਟੈਸਟ ਕਰਨ ਗਏ ਕਿਸਾਨਾਂ ਤੇ ਪਰਚਾ ਦਰਜ ਹੋਇਆ ਉਹਦੀ ਨਿਖੇਧੀ ਕਰਨ ਲਈ ਵੀਡੀਓ ਪਾਈ ਤੁਸੀਂ ਅੱਜ ਗੁਰਦਾਸ ਮਾਨ ਤੇ ਜੀ ਨੇ ਇੰਨੀ ਘਟੀਆ ਬਕਵਾਸ ਕੀਤੀ ਤੇ ਤੁਸੀਂ ਆਪਣੀ ਵੀਡੀਓ 'ਚ ਕਹਿ ਰਹੇ ਹੋ ਗੁਰਦਾਸ ਮਾਨ ਨੇ ਕੁਝ ਵੀ ਗਲਤ ਨਹੀਂ ਬੋਲਿਆ ਉਹ ਵੀਡੀਓ ਹੈ ਜਨਤਕ ਹੈ ਦੁਨੀਆ ਭਰ 'ਚ ਵਸਦੇ ਲੋਕਾਂ ਨੇ ਸੁਣੀ ਆ ਕਿ ਤੁਹਾਡੇ ਕੰਨ ਬੋਲੇ ਆ ਸ਼ਰੇ ਆਮ ਤਾਂ ਗੁਰਦਾਸ ਮਾਨ ਕਹਿ ਰਿਹਾ ਵੀ ਅੰਬ ਦੀ ਥਾਂ ਤੇ ਲੋਕੋ ਅੰਬ ਨਹੀਂ ਲੱਗਦਾ ਹੁੰਦਾ ਸਿਆਣੇ ਕਹਿੰਦੇ ਆ ਪਰ ਆਹ ਵੇਖੋ ਕਰਾਮਾਤ ਹੋਈ ਆ ਕਿ ਅੰਬ ਦੀ ਥਾਂ ਤੇ ਅੰਬ ਲੱਗ ਗਿਆ ਕਹਿਣ ਦਾ ਉਹਦਾ ਭਾਵ ਕੀ ਸੀ ਵੀ ਜਿਹੜੀ ਗੱਲ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸੀ ਜਿਹੜੀ ਕਲਾ ਉਹੀ ਕਲਾ ਮੁਰਾਦ ਸ਼ਾਹ ਦੇ ਵਿੱਚ ਆ ਐਡੀ ਵੱਡੀ ਗੱਲ ਕਹੀ ਉਹਨੇ ਅੰਬ ਦੀ ਥਾਂ ਬੁਲਾਉਣ ਦਾ ਮਤਲਬ ਉਹਦਾ ਇਹ ਸੀ ਵੀ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਦਾ ਰੂਪ ਹੀ ਆ ਮੁਰਾਦ ਸ਼ਾਹ ਸ਼ਰੇਆਮ ਉਹਨੇ ਗੱਲ ਕਹੀ ਆ ਤੁਸੀਂ ਕਹਿ ਰਹੇ ਹੋ ਕਿ ਉਹਨੇ ਪਹਿਲੀ ਗੱਲ ਤਾਂ ਗੱਲ ਕਹੀ ਨਹੀਂ ਕਹੀ ਕਿ ਉਹਨੇ ਸਾਰੀ ਦੁਨੀਆ ਨੇ ਸੁਣੀ ਆ ਤੁਸੀਂ ਕਹਿ ਰਹੇ ਹੋ ਤੇ ਰਾਜਾ ਬੜਿੰਗ ਜੀ ਮੁਕਤਸਰ ਸਾਹਿਬ ਤੁਸੀਂ ਰਹਿੰਦੇ ਹੋ ਮੁਕਤਸਰ ਸਾਹਿਬ ਦੇ ਲਾਗੇ ਸਰਾਏ ਨਾਗਾ ਇਤਿਹਾਸਕ ਨਗਰ ਹੈ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦਾ ਭਰੋਸਾ ਹੈ ਜਿੱਥੇ ਪ੍ਰਕਾਸ਼ ਹੋਇਆ ਸੀ ਪਾਤਸ਼ਾਹ ਦਾ ਉਸ ਸਥਾਨ ਤੇ ਜਾ ਕੇ ਗੁਰੂ ਅੰਗਦ ਪਾਤਸ਼ਾਹ ਨੂੰ ਯਾਦ ਕਰਕੇ ਨਾ ਤੁਸੀਂ ਆਪਣੇ ਅੰਦਰ ਝਾਤੀ ਮਾਰਿਓ ਵੀ ਜਿਹੜੀ ਗੱਲ ਗੁਰਦਾਸ ਮਾਨ ਨੇ ਕਹੀ ਆ ਉਹ ਸਹੀ ਆ ਜਾਂ ਗਲਤ ਆ ਗੁਰੂ ਦੇ ਦਰ ਤੇ ਜਾ ਕੇ ਪੁੱਛਿਓ ਆਪਣੀ ਜ਼ਮੀਰ ਨੂੰ ਪੁੱਛਿਓ ਤੁਸੀਂ ਅਗਲੀ ਗੱਲ ਕਹਿ ਰਹੇ ਹੋ ਗੁਰਦਾਸ ਮਾਨ ਬੜਾ ਨਿਮਾਣਾ ਬੜੀ ਨਿਮਰਤਾ ਵਾਲਾ ਬਾਣੀ ਦਾ ਇੱਕ ਫੈਸਲਾ ਅਪਰਾਧੀ ਦੂਣਾ ਨੇ ਵਹਿ ਜਿਉਂ ਹੰਤਾ ਮਰਗਾਹੇ ਕਹਿੰਦੇ ਜਿਹੜਾ ਪਖੰਡੀ ਹੁੰਦਾ ਨਾ ਅਪਰਾਧੀ ਹੁੰਦਾ ਜ਼ਿਆਦਾ ਪੈਰੀ ਹੱਥ ਲਾਉਣ ਦੇ ਖੇਖਣ ਕਰਦਾ ਹੁੰਦਾ ਪਖੰਡ ਕਰਦਾ ਹੁੰਦਾ ਜਿਵੇਂ ਅੱਜ ਕੱਲ੍ਹ ਹੁਣ ਵੋਟਾਂ ਚੱਲਣਗੀਆਂ ਲੀਡਰ ਆ ਜਿਹੜੇ ਜਣੇ ਖਣੇ ਦੇ ਪੈਰਾਂ 'ਚ ਡਿੱਗਣਗੇ ਜਵਾਕਾਂ ਦੀਆਂ ਨਲੀਆਂ ਪੂੰਝਣਗੇ ਜਵਾਕਾਂ ਦੇ ਡੈਪਰ ਬਦਲ ਤੱਕ ਜਾਣਗੇ ਕੀ ਇਹ ਫਿਰ ਲੀਡਰ ਹਮਦਰਦ ਹੋ ਜਾਣਗੇ ਗਰੀਬਾਂ ਦੇ ਘਰਾਂ 'ਚ ਰੋਟੀਆਂ ਖਾਣ ਦਾ ਖੇਖਣ ਕਰਦੇ ਆ ਉਹ ਨਿਮਾਣੇ ਹੁੰਦੇ ਆ ਨਿਮਰਤਾ ਵਾਲੇ ਹੁੰਦੇ ਆ ਅਗਲੀ ਗੱਲ ਜਦੋਂ ਗੁਰਦਾਸ ਮਾਨ ਨੇ ਭਾਜਪਾ ਦੀ ਜਿਹੜੀ ਨੀਤੀ ਆ ਹਿੰਦੀ ਹਿੰਦੂ ਹਿੰਦੁਸਤਾਨ ਉਹਦੇ ਪਹਿਰਾ ਦਿੰਦਿਆਂ ਪੰਜਾਬੀ ਦੀ ਥਾਂ ਤੇ ਹਿੰਦੀ ਨੂੰ ਪ੍ਰਮੋਟ ਕੀਤਾ ਸੀ ਤਾਂ ਪੰਜਾਬ ਪ੍ਰਸਤ ਪੰਜਾਬ ਦੀ ਮਾਂ ਬੋਲੀ ਨੂੰ ਪਿਆਰ ਕਰਨ ਵਾਲਿਆਂ ਨੇ ਇਹਦਾ ਵਿਰੋਧ ਕੀਤਾ ਸੀ ਤੇ ਉਦੋਂ ਗੁਰਦਾਸ ਮਾਨ ਨੇ ਵਿਦੇਸ਼ ਵਿੱਚ ਇੱਕ ਸ਼ੋਅ ਦੇ ਅੰਦਰ ਜਿਹੜੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ ਬੈਨਰ ਫੜ ਕੇ ਤਖਤੀਆਂ ਫੜ ਕੇ ਉਹਨਾਂ ਬਾਰੇ ਘਟੀਆ ਸ਼ਬਦਾਵਲੀ ਵਰਤੀ ਸੀ ਤੇ ਉਹ ਸ਼ਬਦਾਵਲੀ ਹੁਣ ਜੇ ਤੁਹਾਡੇ ਬਾਰੇ ਕੋਈ ਵਰਤੇ ਜਿਵੇਂ ਤੁਸੀਂ ਹੁਣ ਜਿਹੜੀ ਗੱਲ ਕਹਿਣਾ ਮੈਂ ਇੱਕ ਸ਼ਬਦ ਕਹਿਣਾ ਨਹੀਂ ਚਾਹੁੰਦਾ ਸਮਝਦਾ ਗਈ ਹੋ ਤੁਸੀਂ ਇਸ ਲਈ ਬਿਨ ਮਤਲਬ ਤੁਸੀਂ ਕਹਿ ਲਓ ਵੀ ਇਹ ਨਾ ਜਿਹੜੀ ਲੜਾਈ ਆ ਉਹਦੇ ਗਲ ਪਾ ਰਹੇ ਹੋ ਸਹੀ ਪਰਚਾ ਹੋਇਆ ਗੁਰਦਾਸ ਮਾਨ ਨੇ ਗਲਤ ਬੋਲਿਆ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਇਆ ਤੇ ਜੇ ਤੁਸੀਂ ਕਹਿੰਦੇ ਹੋ ਗੁਰਦਾਸ ਮਾਨ ਨੇ ਕੋਈ ਗਲਤ ਨਹੀਂ ਬੋਲਿਆ ਇਹੋ ਸਟੇਟਮੈਂਟ ਤੁਸੀਂ ਦਿਓ ਜਿਹੜੀ ਗੁਰਦਾਸ ਮਾਨ ਨੇ ਦਿੱਤੀ ਆ ਫਿਰ ਤੁਹਾਨੂੰ ਪਤਾ ਲੱਗੂ ਕਿਹੜੇ ਭਾਅ ਵਿਕਦੀ ਆ ਅਸਲ ਦੇ ਵਿੱਚ ਰਾਜਾ ਬੜਿੰਗ ਜੀ ਤੁਹਾਨੂੰ ਮੂੰਹ ਪਿਆ ਹੋਇਆ ਮੈਨੂੰ ਤਾਂ ਲੱਗਦਾ ਤੁਹਾਡੇ ਅੰਦਰ ਪਤਾ ਨਹੀਂ ਕਿਹੜੀ ਗੱਲ ਦਾ ਫਤੂਰ ਆ ਜਦੋਂ ਤੁਹਾਡੀ MP ਦੀਆਂ ਚੋਣਾਂ ਸੀ ਬੜੀ ਸੋਹਣੀ ਤੁਹਾਡੀ ਚੋਣ ਮੁਹਿੰਮ ਚੱਲ ਰਹੀ ਸੀਗੀ ਤੁਸੀਂ ਬੁਢਲਾਡੇ ਰਾਤ ਨੂੰ ਇੱਕ ਚੋਣ ਜਲਸੇ ਵਿੱਚ ਬਿਆਨ ਤੇ ਬੁੱਚੜ ਦੀ ਸਿਫਤ ਸਲਾਹ ਕਰਕੇ ਆਪਦੇ ਪੈਰੀਂ ਕੁਹਾੜਾ ਮਾਰਿਆ ਸੀ ਉਹ ਤੋਂ ਬਾਅਦ ਤੁਹਾਡੀ ਪਤਨੀ ਬੀਬੀ ਅੰਮ੍ਰਿਤਾ ਬੜਿੰਗ ਤੇ ਹੋਰ ਵੀ ਤੁਹਾਡੇ ਜਿਹੜੇ ਏ ਕਲਾਸ ਦੇ ਕੰਪੇਨ ਚਲਾ ਰਹੇ ਸੀ ਉਹਨਾਂ ਸਾਰਿਆਂ ਨੇ ਮਿੱਠੇ ਮਿੱਠੇ ਪੋਚੇ ਮਾਰ ਕੇ ਉਹ ਗੱਲ ਨੂੰ ਢਕਣ ਦੀ ਕੋਸ਼ਿਸ਼ ਕੀਤੀ ਸੀ ਜਿੱਤੇ ਸੀ ਤੁਸੀਂ ਇਸ ਵਾਰ ਕੈਬਨਿਟ ਵਿੱਚ ਵੀ ਤੁਹਾਨੂੰ ਲਿਆ ਜਾਣਾ ਸੀ ਪਰ ਅੰਦਰ ਦੀਆਂ ਖਬਰਾਂ ਸੀ ਜਿਹੜੀਆਂ ਉਹ ਤੁਹਾਡੀਆਂ ਬੋਲਬਾਣੀ ਕਰਕੇ ਤੇ ਇਹਦੇ ਕਰਕੇ ਤੁਹਾਨੂੰ ਕੈਬਨਿਟ ਤੋਂ ਬਾਹਰ ਰੱਖਿਆ ਗਿਆ ਤੁਸੀਂ ਬਿਨ ਮਤਲਬ ਜਿਹੜਾ ਹੈਗਾ ਇੱਥੇ ਹੁਣ ਪੰਜਾਬ ਦੇ ਅੰਦਰ ਸਿੱਖਾਂ ਦੇ ਨਾਲ ਟੱਕਰ ਲੈਣ ਦੀ ਕੋਸ਼ਿਸ਼ ਕਰ ਰਹੇ ਹੋ ਅੰਦਰ ਧਿਆਨ ਰੱਖੋ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਗੁਰੂ ਨੂੰ ਪਿਆਰ ਕਰਨ ਵਾਲੇ ਖਾਸ ਤੌਰ ਤੇ ਗਿੱਦੜ ਵੇਹੇ ਹਲਕੇ ਦੀ ਸੰਗਤ ਨੂੰ ਮੈਂ ਬੇਨਤੀ ਕਰੂੰਗਾ ਕਿ ਇਹਨੂੰ ਮਾੜਾ ਮੋਟਾ ਜਦੋਂ ਤੁਹਾਡੇ ਪਿੰਡਾਂ 'ਚ ਆਵੇ ਜਿੱਥੇ ਆਪਾਂ ਕਿਸਾਨੀ ਨਾਲ ਸੰਬੰਧਿਤ ਸਵਾਲ ਕਰਨੇ ਆ ਆਹ ਸਵਾਲ ਵੀ ਕਰਨੇ ਆ ਗੁਰਦਾਸ ਮਾਨ ਦੀ ਵੀਡੀਓ ਚਲਾ ਲੈਣੀ ਆ ਕਿਉਂਕਿ ਰਾਜਾ ਬੜਿੰਗ ਜੀ ਕਹਿ ਰਿਹਾ ਗੁਰਦਾਸ ਮਾਨ ਨੇ ਪਹਿਲੀ ਗੱਲ ਤਾਂ ਕੋਈ ਗਲਤ ਗੱਲ ਕਹੀ ਨਹੀਂ ਸ਼ਰੇਆਮ ਗੁਰਦਾਸ ਮਾਨ ਕਹਿ ਰਿਹਾ ਕਿ ਗੁਰੂ ਅਮਰਦਾਸ ਪਾਤਸ਼ਾਹ ਦੀ ਵੰਸ਼ ਵਿੱਚੋਂ ਆ ਠੀਕ ਆ ਬਹੁਤ ਸਿਆਣੇ ਸਿਆਣੇ ਪ੍ਰਚਾਰਕਾਂ ਨੇ ਗੁਰਮਤ ਵਿੱਚ ਵੰਸ਼ ਕੀ ਆ ਨਾਦੀ ਪੁੱਤਰ ਕੀ ਆ ਬਿੰਦੀ ਪੁੱਤਰ ਕੀ ਆ ਐਕਸਪਲੇਨ ਕਰ ਦਿੱਤਾ ਮੈਂ ਉੱਧਰ ਨਹੀਂ ਜਾਣਾ ਚਾਹੁੰਦਾ ਸਾਰਾ ਕੁਝ ਇਸ ਲਈ ਆਪਣੇ ਅੰਦਰ ਝਾਤੀ ਮਾਰੋ ਜਿਹੜੀ ਗੱਲ ਅੱਛਾ ਅੱਜ ਤਾਂ ਤੁਸੀਂ ਕਹਿ ਰਹੇ ਹੋ ਵੀ ਗੁਰਦਾਸ ਮਾਨ ਦੇ ਪਰਚੇ ਇਹੋ ਜਿਹੀ ਨਿਖੇਧੀ ਕਰਦੇ ਜੇ ਤੁਸੀਂ ਇਮਾਨਦਾਰ ਸੀ ਤਾਂ ਜਿੱਥੇ ਗੁਰਦਾਸ ਮਾਨ ਨੇ ਬੋਲਿਆ ਜਨਤਕ ਰੂਪ 'ਚ ਗੁਰਦਾਸ ਮਾਨ ਗਲਤ ਬੋਲਿਆ ਸੀ ਤੇ ਤੁਸੀਂ ਉਸੇ ਦਿਨ ਵੀਡੀਓ ਪਾਉਂਦੇ ਉਦੋਂ ਤੁਹਾਡਾ ਨੈੱਟ ਮੁੱਕਿਆ ਹੋਇਆ ਸੀ ਉਦਾਂ ਕਹਿੰਦੇ ਨਾ ਭਾਈ ਗੁਰਦਾਸ ਮਾਨ ਤੂੰ ਗਲਤ ਹੈ ਪਰ ਤੁਸੀਂ ਅੱਜ ਵੀ ਨਹੀਂ ਮੰਨ ਰਹੇ ਕਹਿ ਰਹੇ ਗੁਰਦਾਸ ਮਾਨ ਨੇ ਕੋਈ ਗਲਤ ਗੱਲ ਕਹੀ ਨਹੀਂ ਕਦੇ ਉਹ ਕਿਹੋ ਜਿਹੀਆਂ ਗੱਲਾਂ ਕਰਦਾ ਪੰਜਾਬ ਪੱਖੀ ਲੋਕਾਂ ਦੇ ਵਿਰੋਧ ਦੇ ਅੰਦਰ ਕਦੇ ਕਿਵੇਂ ਤੇ ਲੋਕਾਂ ਦੇ ਜੇ ਮਨਾਂ ਅੰਦਰ ਰੋਸ ਸੀਗਾ ਤਾਂ ਇਹ ਤਾਂ ਕਿਸਾਨੀ ਅੰਦੋਲਨ 'ਚ ਨਹੀਂ ਬੋਲਣ ਦਿੱਤਾ ਉੱਥੇ ਇਸ ਲਈ ਇਹ ਜਿਹੜੀ ਰਾਜਾ ਬੜਿੰਗ ਜੀ ਤੁਹਾਡੀ ਇਹ ਸਟੇਟਮੈਂਟ ਆ ਇਹਦੀ ਅਸੀਂ ਐਜ ਏ ਸਿੱਖ ਪ੍ਰਚਾਰਕ ਮੈਂ ਦਰਬਾਰੇ ਖਾਲਸਾ ਵੱਲੋਂ ਇਹਦੀ ਨਿਖੇਧੀ ਕਰਦਾ ਤੇ ਬਾਕੀ ਵੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਇਹਨਾਂ ਨੂੰ ਹਲੂਣਾ ਆਉਂਦੇ ਹੋਏ ਭੁਲੇਖੇ ਤੁਰੇ ਫਿਰਦੇ ਫਤੂਰ ਹੈ ਇਹਨਾਂ ਨੂੰ ਵੀ ਅਸੀਂ ਜੋ ਮਰਜ਼ੀ ਬੋਲ ਦਈਏ ਤੇ ਸਿੱਖ ਕਿਹੜਾ ਪੁੱਛਦੇ ਆ ਗਿੱਦੜ ਵੇਹਾ ਹਲਕੇ ਦੀ ਸੰਗਤ ਸੁਚੇਤ ਹੋਵੇ ਤੇ ਜਿਵੇਂ ਆਪਾਂ ਗੁਰਦਾਸ ਮਾਨ ਨੂੰ
इस तरह राजा वड़िंग इन्हों भी टिकाने वाली थां ते लियाईए, क्योंकि फतूर आ जिहड़ा बिन मतलब यह उन्हां लोकां दी सपोर्ट करदे आ जिहड़े सिक्खी नूं टारगेट करदे आ, साडे गुरु साहिबानां ते उंगल चुकदे आ। ध्यान रखियो राजा वड़िंग जिन्हां ने घटिया स्टेटमेंट दित्ती आ, सारे जाने का डट के विरोध करो। वाहिगुरु जी का खालसा, वाहिगुरु जी की फतेह।